ਭਾਵੇਂ ਸਾਡੇ ਬਹੁਤ ਸਾਰੇ ਪੰਜਾਬੀ ਵੀਰ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਸੈੱਟ ਹੋ ਗਏ ਹੋਣ ਪਰ ਉਹਨਾਂ ਦਾ ਆਪਣੇ ਪੰਜਾਬ ਆਪਣੇ ਪਿੰਡ ਦੀ ਮਿੱਟੀ ਦੇ ਨਾਲ ਮੋਹ ਕਦੇ ਨਹੀਂ ਕੱਟਿਆ। ਉਹ ਹਰ ਵੇਲੇ ਆਪਣੇ ਪਿੰਡ ਦੀ ਤਰੱਕੀ ਦਾ ਹਮੇਸ਼ਾ ਖਿਆਲ ਰੱਖਦੇ ਆਏ ਨੇ। ਕੁਝ ਅਜਿਹੀਆਂ ਹੀ ਤਸਵੀਰਾਂ ਪਿੰਡ ਕਵੱਦੀ ਦੇ ਦਾਨੀ ਸੱਜਣ ਐਨਆਰਆਈ ਵੀਰਾਂ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਵੀਰ ਹਰਮਨ ਸਿੰਘ ਗਿੱਲ ਕੈਨੇਡਾ, ਪਿਤਾ ਸਵਰਗਵਾਸੀ ਹਰਭਜਨ ਸਿੰਘ ਗਿੱਲ ਕੈਨੇਡਾ ਅਤੇ ਸੱਜਣ ਸਿੰਘ ਗਿੱਲ ਕੈਨੇਡਾ, ਪਿਤਾ ਗੁਰਨਾਮ ਸਿੰਘ ਕੈਨੇਡਾ, ਜੋ ਕਿ ਹਮੇਸ਼ਾ ਆਪਣੇ ਪਿੰਡ ਨਾਲ ਜੁੜੇ ਰਹਿੰਦੇ ਨੇ ਅਤੇ ਪਿੰਡ ਦਾ ਸਾਂਝਾ ਕੋਈ ਵੀ ਕੰਮ ਹੋਵੇ ਉਹ ਪਹਿਲ ਦੇ ਆਧਾਰ ਦੇ ਉੱਤੇ ਕਰਦੇ ਨੇ। ਹੁਣ ਐਨਆਰਆਈ ਵੀਰਾਂ ਦੇ ਵੱਲੋਂ ਪਿੰਡ ਦੇ ਬੱਚਿਆਂ ਨੂੰ ਹਾਕੀਆਂ ਵੰਡੀਆਂ ਗਈਆਂ ਨੇ ਅਤੇ ਖੇਡਾਂ ਦੇ ਵੱਲ ਉਹਨਾਂ ਦਾ ਧਿਆਨ ਪ੍ਰੇਰਿਤ ਕੀਤਾ ਗਿਆ ਹੈ। ਡੇਲੋ ਤੋਂ ਅੱਜ ਦੀ ਆਵਾਜ਼ ਦੇ ਲਈ ਧਾਰਾ ਕਬੱਦੀ ਦੀ ਰਿਪੋਰਟ। ਜਿਹੜੀਆਂ ਕਿ ਅੱਜ ਇਹ ਕਬੱਡੀ ਸਕੂਲ ਦੇ ਵਿੱਚ ਹਾਕੀਆਂ ਵੰਡੀਆਂ ਗਈਆਂ ਨੇ, ਇਹ ਕਿੰਨਾ ਵੱਲੋਂ ਵੰਡੀਆਂ ਗਈਆਂ ਨੇ? ਸਾਡੇ ਜਿਹੜੇ ਪਿੰਡ ਦੇ ਐਨਆਰਆਈ ਨੇ, ਆਓ ਆਪਾਂ ਗੱਲ ਕਰਦੇ ਹਾਂ। ਸਾਡੇ ਬਹੁਤ ਹੀ ਜਿਹੜੇ ਪਿੰਡ ਦੇ ਹੈਗੇ ਨੇ ਸਮਾਜ ਸੇਵੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਜੀ ਅੰਮ੍ਰਿਤ ਸਿੰਘ ਰੋਮੀ। ਜਿਹੜੀਆਂ ਅੱਜ ਸਕੂਲ ਦੇ ਬੱਚਿਆਂ ਨੂੰ ਹਾਕੀਆਂ ਵੰਡੀਆਂ ਗਈਆਂ ਨੇ, ਇਹ ਕਿੰਨਾ ਕਿੰਨੀਆਂ ਵੰਡੀਆਂ ਗਈਆਂ ਨੇ? ਪਹਿਲਾਂ ਤਾਂ ਜੀ ਅਸੀਂ ਤੁਹਾਡਾ ਸਾਡੇ ਸਰਕਾਰਯੋਗ ਵੀਰ ਜਿਨ੍ਹਾਂ ਨੂੰ ਅਸੀਂ ਹਰ ਇਲਾਕੇ ਜਾਣਾ ਦਾਰਾ ਕਬੱਦੀ ਨਾਲ ਜਾਣਦਾ ਸੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੋ ਸਾਡੇ ਨਗਰ ਦੀ ਹਰੇਕ ਹੀ ਅਪਡੇਟ ਜਾਂ ਜੋ ਵੀ ਸਾਡੇ ਨਗਰ ਦੇ ਵਿੱਚ ਗਤੀਵਿਧੀਆਂ ਹੁੰਦੀਆਂ ਨੇ ਉਹਨਾਂ ਨੂੰ ਦੇਸ਼ ਵਿਦੇਸ਼ ਰਾਹੀਂ ਆਪਣੇ ਚੈਨਲ ਰਾਹੀਂ ਸਾਡੇ ਜੋ ਬਾਹਰ ਐਨਆਰਏ ਵੀ ਬੈਠੇ ਨੇ ਉਹਨਾਂ ਤੱਕ ਵੀ ਪਹੁੰਚਦਾ ਕਰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਆ। ਉਸ ਤੋਂ ਉਪਰੰਤ ਅਸੀਂ ਜੋ ਅੱਜ ਸਾਡੇ ਜੋ ਪਿੰਡ ਦੇ ਪਲੇਅਰ ਨੇ ਜਿਨ੍ਹਾਂ ਨੂੰ ਸਾਡੇ ਬਹੁਤ ਹੀ ਸਤਿਕਾਰ ਜੋ ਵੀਰ ਕਾਲਾ ਕਬੱਦੀ ਅਤੇ ਟੋਨੀ ਵੀਰ ਜੀ ਜੋ ਇਹ ਬੱਚਿਆਂ ਨੂੰ ਇੱਥੇ ਜਾਣੀ ਕੋਚ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਦੋਨੇ ਵੀਰ ਜੀ, ਇਹਨਾਂ ਦੀ ਪ੍ਰੇਰਨਾ ਦੇ ਸਦਕਾ ਹੀ ਇਹ ਜੋ ਅੱਜ ਹਾਕੀਆਂ ਨੇ ਇਹ ਸਰਦਾਰ ਹਰਮਨ ਸਿੰਘ ਜੀ ਕੈਨੇਡਾ ਅਤੇ ਉਹਨਾਂ ਦੇ ਸਤਿਕਾਰਯੋਗ ਚਾਚਾ ਸਰਦਾਰ ਗੁਰਨਾਮ ਸਿੰਘ ਜੀ ਕੈਨੇਡਾ, ਉਹਨਾਂ ਦੇ ਬੇਟਾ ਸੱਜਣ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ ਇਹ ਬੱਚਿਆਂ ਨੂੰ ਸਪੋਂਸਰ ਕੀਤੇ ਗਏ ਨੇ। ਉਹ ਪਰਿਵਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਅੱਗੇ ਵੀ ਬਹੁਤ ਜ਼ਿਆਦਾ ਜੋ ਨਗਰ ਦੇ ਵਿੱਚ ਕੰਮ ਹੋਣ ਵਾਲੇ ਹੁੰਦੇ ਹਨ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਅਸੀਂ ਉਹਨਾਂ ਦਾ ਇਹ ਬੱਚਿਆਂ ਦੀ ਉਹਨਾਂ ਨੇ ਹਾਕੀਆਂ ਸਪੋਂਸਰ ਕੀਤੀਆਂ ਨੇ ਉਸ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਪਰਿਵਾਰ 'ਤੇ ਮੇਰਾ ਭਰੇ ਹੱਥ ਰੱਖਣ, ਇਸੇ ਤਰ੍ਹਾਂ ਹੀ ਨਗਰ ਦੀ ਚੜ੍ਹਦੀ ਕਲਾ ਲਈ ਔਰ ਇਹ ਜੋ ਆਪਦੇ ਦਸਵੰਧ ਕੱਢ ਕੇ ਦੇਖੇ ਵੀ ਲਾਉਂਦੇ ਹਨ ਉਹ ਅੱਗੇ ਤੋਂ ਵੀ ਲਾਉਂਦੇ ਰਹੇ। ਜਿਹੜੇ ਪਿੰਡ ਕਬੱਦੀ ਦੇ ਬੱਚਿਆਂ ਨੂੰ ਰੋਜ਼ਾਨਾ ਇੱਥੇ ਗਰਾਊਂਡ ਦੇ ਵਿੱਚ ਆ ਕੇ ਸਿਖਲਾਈ ਦੇ ਰਹੇ ਹਨ, ਪਿੰਡ ਕਬੱਦੀ ਦੇ ਕਾਲਾ ਕਬੱਦੀ ਜਿਹੜੇ ਕਿ ਬਹੁਤ ਹੀ ਨਾਮੀ ਕਬੱਡੀ ਹਾਕੀ ਖਿਡਾਰੀ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਜਿਹੜੇ ਤੁਸੀਂ ਬੱਚਿਆਂ ਨੂੰ ਰੋਜ਼ਾਨਾ ਇੱਥੇ ਟ੍ਰੇਨਿੰਗ ਦਿੰਦੇ ਹੋ, ਤੁਹਾਡੀ ਇਹ ਇਹਦੇ ਪਿੱਛੇ ਕੀ ਬੱਚਿਆਂ ਨੂੰ ਕੀ ਬਣਾਉਣ ਦਾ ਹੈਗਾ? ਵੀਰ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਸਾਡੇ ਪਿੰਡ ਦੀ ਹਾਕੀ ਨੂੰ ਮਤਲਬ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਣ ਲਈ ਤੁਸੀਂ ਉਪਰਾਲਾ ਕੀਤਾ, ਅੱਜ ਤੁਸੀਂ ਗਰਾਊਂਡ ਦੇ ਵਿੱਚ ਆਏ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਅਤੇ ਜਿਹੜਾ ਸਾਡਾ ਪਿੰਡ ਹੈ ਜੀ, ਇਹ ਪਹਿਲਾਂ ਤੋਂ ਹੀ ਹਾਕੀ ਦੇ ਵਿੱਚ ਹਾਕੀ ਦੇ ਨਾਂ ਨਾਲ ਹੀ ਜਾਣਿਆ ਜਾਂਦਾ। ਸਾਡੀ ਨਾ ਪੁਰਾਣੀ ਜੱਦੀ ਬਸਤੀ ਹਾਕੀ ਖੇਡੀ ਜਾਂਦੀ ਆ ਅਤੇ ਲਗਾਤਾਰ ਹਾਕੀ ਚੱਲਦੀ ਆ। ਬੱਚੇ ਨੇ ਕਈ ਜਿਵੇਂ ਹੁਣ ਗਰੀਬ ਘਰਾਂ ਦੇ ਬੱਚੇ ਨੇ, ਅਸੀਂ ਉਹਨਾਂ ਨੂੰ ਹਾਕੀ ਕਈ ਵਾਰੀ ਨਹੀਂ ਦੇ ਸਕਦੇ ਅਤੇ ਸਾਡੇ ਐਨਆਰਆਈ ਵੀਰ ਜਿਵੇਂ ਹਰਮਨ ਵੀਰ ਜੀ ਨੇ ਸਾਨੂੰ ਸਮਾਨ ਭੇਜਿਆ ਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਨੇ ਸਾਡਾ ਜਿਹੜਾ ਇਹ ਉਪਰਾਲਾ ਅਸੀਂ ਗਰਾਊਂਡ ਦੇ ਵਿੱਚ ਕਰ ਰਹੇ ਹਾਂ ਇਹਨੂੰ ਅੱਗੇ ਤੋਰਨ ਲਈ ਸਾਡਾ ਬਹੁਤ ਸਹਿਯੋਗ ਕੀਤਾ ਅਤੇ ਅੱਗੇ ਤੋਂ ਵੀ ਸਹਿਯੋਗ ਦੇਣ ਦਾ ਵਾਅਦਾ ਕੀਤਾ। ਵੀਰ ਜੀ ਨੇ, ਰੋਮੀ ਵੀਰ ਜੀ ਇਹ ਬਹੁਤ ਸੇਵਾ ਕਰਦੇ ਨੇ, ਇਹਨਾਂ ਰਾਹੀਂ ਸਾਡੇ ਕੋਲ ਸਮਾਨ ਪਹੁੰਚਿਆ, ਅਸੀਂ ਇਹਨਾਂ ਦਾ ਅਤੇ ਹਰਮਨ ਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਜੋ ਪਿੰਡ ਦੀ ਵਿਰਾਸਤ ਆ ਸਾਡੇ ਬਜ਼ੁਰਗਾਂ ਦੀ ਚੱਲੀ ਆਉਂਦੀ ਆ ਹਾਕੀ, ਇਹ ਬਹੁਤ ਬੁਲੰਦੀਆਂ ਛੂਹੇ ਅੱਗੇ ਪਹੁੰਚੇ ਸੀ। ਇਸ ਕਰਕੇ ਹਰ ਰੋਜ਼ ਮਤਲਬ ਬੱਚਿਆਂ ਨੂੰ ਗੇਮ ਨਾਲ ਜੋੜਦੇ ਹਾਂ ਕਿਉਂਕਿ ਅੱਜ ਕੱਲ੍ਹ ਸਮਾਂ ਮੋਬਾਈਲ ਦਾ ਹੋ ਗਿਆ, ਬੱਚੇ ਮੋਬਾਈਲ ਤੋਂ ਮਤਲਬ ਉਹਨਾਂ ਨੂੰ ਵਿਹਲ ਹੀ ਨਹੀਂ ਮਿਲਦਾ ਹੈਗਾ ਅਤੇ ਬੱਚੇ ਜੇ ਚੁਸਤ ਫੁਰਤ ਹੋਣਗੇ, ਸਰੀਰਕ ਤੌਰ 'ਤੇ ਸਹੀ ਹੋਣਗੇ ਤਾਂ ਕਰਕੇ ਹੀ ਅਸੀਂ ਆਪਣੇ ਘਰ ਦਾ, ਆਪਣੇ ਪਿੰਡ ਦਾ ਜਾਂ ਆਪਣੇ ਸਮਾਜ ਦਾ ਕੁਛ ਵਧੀਆ ਕਰ ਸਕਦੇ ਹਾਂ। ਇਸ ਕਰਕੇ ਸਾਡੇ ਪਿੰਡ ਦੀ ਹਾਕੀ ਬਹੁਤ ਜੱਦੀ ਬਸਤੀ ਆ, ਅਸੀਂ ਉਹ ਲਿਜਾਣਾ ਉਪਰਾਲਾ ਕਰ ਰਹੇ ਹਾਂ। ਮਿਹਰਬਾਨੀ, ਅਸੀਂ ਹਰਮਨ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।